ਜਨਮ ਦਿਨ ਤੋਂ ਇੱਕ ਦਿਨ ਪਹਿਲਾਂ ਹੀ ਡੁੱਬਿਆ ਨੌਜਵਾਨ, ਗਣਪਤੀ ਵਿਸਰਜਨ ਸਮੇਂ ਵਾਪਰਿਆ ਵੱਡਾ ਹਾਦਸਾ। ਤਾਂ ਦੱਸ ਦਈਏ ਕਿ ਗਣਪਤੀ ਵਿਸਰਜਨ ਸਮੇਂ ਗਿਆ ਇੱਕ ਨੌਜਵਾਨ ਪਾਣੀ ਦੇ ਵਿੱਚ ਰੁੜ ਗਿਆ। ਤਾਂ ਦੱਸ ਦਈਏ ਕਿ ਅੱਜ ਇਸ ਨੌਜਵਾਨ ਦਾ ਜਨਮ ਦਿਨ ਸੀ, ਪਰ ਇੱਕ ਦਿਨ ਪਹਿਲਾਂ ਹੀ ਇਹ ਪਾਣੀ ਦੇ ਵਿੱਚ ਰੁੜ ਜਾਂਦਾ। ਤਾਂ ਪੂਰਾ ਮਾਮਲਾ ਮਲੋਟ ਤੋਂ ਸਾਹਮਣੇ ਆਇਆ, ਜਿੱਥੇ ਕੁਝ ਸ਼ਰਧਾਲੂ ਸ਼੍ਰੀ ਗਣੇਸ਼ ਜੀ ਦੇ ਵਿਸਰਜਨ ਦੇ ਲਈ ਮਲੋਟ ਬਠਿੰਡਾ ਰੋਡ ਤੇ ਗੁਜ਼ਰਦੀ ਸਰਹੰਦ ਨਹਿਰ ਦੇ ਵਿੱਚ ਗਏ ਸੀ। ਤਾਂ ਇਸ ਮੌਕੇ ਨੌਜਵਾਨ ਨਹਿਰ ਦੇ ਵਿੱਚ ਰੁੜ ਜਾਂਦਾ। ਤਾਂ ਇਸ ਸੰਬੰਧੀ ਉਸਦੇ ਪਿਤਾ ਨੇ ਦੱਸਿਆ ਕਿ ਲੋਕ ਗਣੇਸ਼ ਜੀ ਦੇ ਵਿਸਰਜਨ ਦੇ ਲਈ ਗਏ ਸੀ, ਤਾਂ ਉਹਨਾਂ ਦਾ 18 ਸਾਲ ਦਾ ਮੁੰਡਾ ਵੀ ਇਹਨਾਂ ਦੇ ਨਾਲ ਗਿਆ ਸੀ ਤੇ ਉਸਦਾ ਅੱਜ ਜਨਮ ਦਿਨ ਹੈ। ਪਰ ਉੱਥੇ ਨਹਿਰ ਦੇ ਵਿੱਚ ਅਚਾਨਕ ਉਹ ਰੁੜ ਜਾਂਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਲੈਵਲ ਤੇ ਉਸਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਤਾਂ ਜਦ ਇਹ ਪੁਲਿਸ ਦੇ ਕੋਲ ਪਹੁੰਚਦੇ ਨੇ ਤਾਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਖੁਦ ਗੋਤਾਖੋਰਾਂ ਰਾਹੀਂ ਉਸਦੀ ਭਾਲ ਕਰੋ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਲੜਕੇ ਦੀ ਭਾਲ ਕਰਨ ਦੇ ਵਿੱਚ ਮਦਦ ਕੀਤੀ ਜਾਵੇ। ਤਾਂ ਦੱਸ ਦਈਏ ਕਿ ਹਾਲੇ ਤੱਕ ਵੀ ਇਸ ਨੌਜਵਾਨ ਦਾ ਕੋਈ ਵੀ ਪਤਾ ਨਹੀਂ ਲੱਗਿਆ। ਤਾਂ ਇਹਨਾਂ ਦੇ ਵੱਲੋਂ ਹੁਣ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਹ ਇਹਨਾਂ ਦੇ ਮੁੰਡੇ ਨੂੰ ਲੱਭਣ ਦੇ ਵਿੱਚ ਮਦਦ ਕਰਨ। ਮੈਂ ਜੇਸਗਿਰੀ, ਮੇਰਾ ਬੇਟਾ ਸੀ ਸੂਰਜਗਿਰੀ ਦਾ ਜਨਮ ਦਿਨ ਸੀ। ਕੱਲ੍ਹ ਗਣੇਸ਼ ਵਿਸਰਜਨ ਕਰਨ ਗਏ ਸੀ ਗਿੱਦੜਵਾ ਨਹਿਰ 'ਤੇ, ਉੱਥੇ ਕਹਿੰਦੇ ਵੀ ਡੁੱਬ ਗਿਆ ਵਿੱਚ, ਕਹਿੰਦੇ ਉੱਤੋਂ ਨਹਾਉਣ ਵਾਸਤੇ ਛਾਲ ਮਾਰੀ ਪੁਲ ਤੋਂ ਅਤੇ ਮੁੜ ਕੇ ਨਿਕਲਿਆ ਨਹੀਂ ਜੀ। ਅਸੀਂ ਕੱਲ੍ਹ ਦੇ ਭਾਲ ਤੋਂ ਦੱਸਦੇ ਹਾਂ, ਸਾਨੂੰ ਪ੍ਰਸ਼ਾਸਨ ਤੋਂ ਉਮੀਦ ਸੀ ਵੀ ਸਾਡੀ ਹੈਲਪ ਹੋਊਗੀ, ਅਜੇ ਤੱਕ ਸਾਡੇ ਕੋਈ ਹੈਲਪ ਨਹੀਂ ਪਹੁੰਚੀ। ਸਾਡੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਤੋਂ ਵੀ ਚਾਹੀਦੀ ਹੈਲਪ ਕੀਤੀ ਜਾ, ਵੀ ਸਾਡੇ ਮੁੰਡੇ ਦੀ ਭਾਲ ਕੀਤੀ ਜਾ। ਇਹ ਜੀ ਹਾਲਤ 'ਚ ਹੋ ਜਾਲ ਸਾਨੂੰ ਭਾਲ ਕੇ ਸਾਡੇ ਸਬੂਤ ਕੀਤੇ ਜਾ। ਪ੍ਰਸ਼ਾਸਨ ਦਾ ਕੀ ਕਹਿਣਾ ਸੀ ਜੀ? ਕਹਿੰਦੇ ਆਪ ਵੀ ਭਾਲ ਹੋ ਜਾ ਕੀ ਕਰ ਰਹੇ? ਹਾਂ, ਥਾਣੇ ਗਏ ਸੀ, ਮਲੋਟ ਥਾਣੇ ਗਏ ਸੀ। ਇਹ ਕਹਿੰਦੇ ਵੀ ਤੁਸੀਂ ਗਿੱਦੜਵੇ ਥਾਣੇ ਜਾਓ। ਥਾਣੇ ਉੱਥੇ ਗਏ, ਉਹ ਉੱਥੇ ਅਸੀਂ ਰਿਪੋਰਟ ਲਿਖਾਈ। ਕੱਲ੍ਹ ਸਾਨੂੰ ਸਵੇਰੇ ਫੋਨ ਆਇਆ ਵੀ ਜੇ ਤੁਹਾਨੂੰ ਕੀ ਕਹਿੰਦੇ ਆ ਗੋਤਾਖੋਰ ਚਾਹੀਦੇ ਆ ਤਾਂ ਫਿਰ ਅਸੀਂ ਮੰਗਾ ਦੇਣੇ ਜਲੰਧਰੋਂ, ਉਹਦਾ ਖਰਚਾ ਤੁਹਾਨੂੰ ਪਊਗਾ। ਫਿਰ ਅਸੀਂ ਆ ਕੇ ਜੇ ਖਰਚਾ ਦੇਣਾ ਤਾਂ ਅਸੀਂ ਆਪ ਹੀ ਦੇਖ ਲੈਂਦੇ, ਭਾਲ ਲੈਂਦੇ ਹਾਂ। ਕਿੰਨੇ ਬੇਟੇ ਤੁਹਾਡੇ? ਕਿੰਨੇ ਸੀਗੇ? ਜੀ ਦੋ ਬੇਟੇ ਆ, ਦੋ ਬੇਟੀਆਂ ਸੀ। ਇੱਕ ਬੇਟੀ ਪਹਿਲਾਂ ਕਰੋਨਾ 'ਚ ਗੁਜ਼ਰ ਗਈ ਸੀ, ਇੱਕ ਬੇਟਾ ਜਿਹੜਾ ਕੱਲ ਜਿਹੜਾ ਹੈ ਕੰਮ ਪਲੱਸ ਟੂ 'ਚ ਪੜ੍ਹਦਾ ਸੀ, ਕੰਮ ਨਹੀਂ ਕਰਦਾ ਜੀ। ਮੇਰਾ ਮਾਮਾ ਜੀ ਲੱਗਦੇ ਜੀ, ਇਹਨਾਂ ਦਾ ਬੇਟਾ ਜੀ ਸੂਰਜਗਿਰੀ ਜੀ, ਇਹ ਮੂਰਤੀ ਵਿਸਰਜਨ ਕਰਨ ਗਏ ਸੀਗੇ ਨਹਿਰਾਂ 'ਚ ਜੀ। ਉੱਥੇ ਨਾ ਮੁੰਡੇ ਨਾ ਨਾ ਅਤੇ ਛਾਲ ਮਾਰੀ ਉੱਥੇ ਜੀ, ਅਜੇ ਭਾਲ ਨਹੀਂ ਆਇਆ, ਪਤਾ ਨਹੀਂ ਕਿੱਥੇ ਆਈ ਹੈ ਜੀ। ਪ੍ਰਸ਼ਾਸਨ ਕੋਲ ਗਏ, ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਪ੍ਰਸ਼ਾਸਨ ਤੋਂ ਮੰਗ ਕਰਦੇ ਜੀ, ਸਾਨੂੰ ਉੱਥੋਂ ਗੋਤਾਖੋਰ ਦਾ ਬੰਦੋਬਸਤ ਕਰਾ ਦੇਣ, ਸਾਨੂੰ ਉੱਥੇ ਭਾਲ ਕਰਾ ਦੇਣ, ਮੁੰਡੇ ਦੀ ਹੋਰ ਤਾਂ ਕੁਛ ਨਹੀਂ ਸੀ ਭਾਲ ਦੀ। ਜਨਮ ਦਿਨ ਤੋਂ ਇੱਕ ਦਿਨ ਪਹਿਲਾਂ ਹੀ ਡੁੱਬਿਆ ਨੌਜਵਾਨ, ਗਣਪਤੀ ਵਿਸਰਜਨ ਸਮੇਂ ਵਾਪਰਿਆ ਵੱਡਾ ਹਾਦਸਾ। ਤਾਂ ਦੱਸ ਦਈਏ ਕਿ ਗਣਪਤੀ ਵਿਸਰਜਨ ਸਮੇਂ ਗਿਆ ਇੱਕ ਨੌਜਵਾਨ ਪਾਣੀ ਦੇ ਵਿੱਚ ਰੁੜ ਗਿਆ। ਤਾਂ ਦੱਸ ਦਈਏ ਕਿ ਅੱਜ ਇਸ ਨੌਜਵਾਨ ਦਾ ਜਨਮ ਦਿਨ ਸੀ, ਪਰ ਇੱਕ ਦਿਨ ਪਹਿਲਾਂ ਹੀ ਇਹ ਪਾਣੀ ਦੇ ਵਿੱਚ ਰੁੜ ਜਾਂਦਾ। ਤਾਂ ਪੂਰਾ ਮਾਮਲਾ ਮਲੋਟ ਤੋਂ ਸਾਹਮਣੇ ਆਇਆ, ਜਿੱਥੇ ਕੁਝ ਸ਼ਰਧਾਲੂ ਸ਼੍ਰੀ ਗਣੇਸ਼ ਜੀ ਦੇ ਵਿਸਰਜਨ ਦੇ ਲਈ ਮਲੋਟ ਬਠਿੰਡਾ ਰੋਡ ਤੇ ਗੁਜ਼ਰਦੀ ਸਰਹੰਦ ਨਹਿਰ ਦੇ ਵਿੱਚ ਗਏ ਸੀ। ਤਾਂ ਇਸ ਮੌਕੇ ਨੌਜਵਾਨ ਨਹਿਰ ਦੇ ਵਿੱਚ ਰੁੜ ਜਾਂਦਾ। ਤਾਂ ਇਸ ਸੰਬੰਧੀ ਉਸਦੇ ਪਿਤਾ ਨੇ ਦੱਸਿਆ ਕਿ ਲੋਕ ਗਣੇਸ਼ ਜੀ ਦੇ ਵਿਸਰਜਨ ਦੇ ਲਈ ਗਏ ਸੀ, ਤਾਂ ਉਹਨਾਂ ਦਾ 18 ਸਾਲ ਦਾ ਮੁੰਡਾ ਵੀ ਇਹਨਾਂ ਦੇ ਨਾਲ ਗਿਆ ਸੀ ਤੇ ਉਸਦਾ ਅੱਜ ਜਨਮ ਦਿਨ ਹੈ। ਪਰ ਉੱਥੇ ਨਹਿਰ ਦੇ ਵਿੱਚ ਅਚਾਨਕ ਉਹ ਰੁੜ ਜਾਂਦਾ, ਜਿਸ ਤੋਂ
ਤੋਂ ਬਾਅਦ ਅਸੀਂ ਆਪਣੇ ਲੈਵਲ ਤੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਦ ਇਹ ਪੁਲਿਸ ਦੇ ਕੋਲ ਪਹੁੰਚਦੇ ਨੇ ਤਾਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਖੁਦ ਗੋਤਾਖੋਰਾਂ ਰਾਹੀਂ ਉਸ ਦੀ ਭਾਲ ਕਰੋ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਲੜਕੇ ਦੀ ਭਾਲ ਕਰਨ ਦੇ ਵਿੱਚ ਮਦਦ ਕੀਤੀ ਜਾਵੇ। ਤਾਂ ਦੱਸ ਦਈਏ ਕਿ ਹਾਲੇ ਤੱਕ ਵੀ ਇਸ ਨੌਜਵਾਨ ਦਾ ਕੋਈ ਵੀ ਪਤਾ ਨਹੀਂ ਲੱਗਿਆ ਤਾਂ ਇਹਨਾਂ ਦੇ ਵੱਲੋਂ ਹੁਣ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਹ ਇਹਨਾਂ ਦੇ ਮੁੰਡੇ ਨੂੰ ਲੱਭਣ ਦੇ ਵਿੱਚ ਮਦਦ ਕਰਨ। ਮੈਂ ਰਜੇਸ਼ਗਿਰੀ, ਮੇਰਾ ਬੇਟਾ ਸੀ ਸੂਰਜਗਿਰੀ ਦਾ ਜਨਮਦਿਨ ਸੀ। ਕੱਲ੍ਹ ਗਣੇਸ਼ ਵਿਸਰਜਨ ਕਰਨ ਗਏ ਸੀ ਗਿੱਦੜਵਾ ਨਹਿਰ 'ਤੇ, ਉੱਥੇ ਕਹਿੰਦੇ ਵੀ ਡੁੱਬ ਗਿਆ ਵਿੱਚ, ਕਹਿੰਦੇ ਉੱਤੋਂ ਨਹਾਉਣ ਵਾਸਤੇ ਛਾਲ ਮਾਰੀ ਪੁਲ ਤੋਂ ਅਤੇ ਮੁੜ ਕੇ ਨਿਕਲਿਆ ਨਹੀਂ ਜੀ। ਅਸੀਂ ਕੱਲ੍ਹ ਦੇ ਭਾਲ ਦੱਸਦੇ ਹਾਂ, ਸਾਨੂੰ ਪ੍ਰਸ਼ਾਸਨ ਤੋਂ ਉਮੀਦ ਸੀ ਵੀ ਸਾਡੀ ਹੈਲਪ ਹੋਊਗੀ, ਅਜੇ ਤੀਕਰ ਸਾਡੇ ਕੋਈ ਹੈਲਪ ਨਹੀਂ ਪਹੁੰਚੀ। ਸਾਡੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਤੋਂ ਵੀ ਚਾਹੀਦੀ ਹੈਲਪ ਕੀਤੀ ਜਾ, ਵੀ ਸਾਡੇ ਮੁੰਡੇ ਦੀ ਭਾਲ ਕੀਤੀ ਜਾ। ਇਹ ਜੀ ਹਾਲਤ 'ਚ ਉਹ ਹਾਲਤ ਸਾਨੂੰ ਭਾਲ ਕੇ ਸਾਡੇ ਸਬੂਤ ਕੀਤੇ ਜਾ। ਪ੍ਰਸ਼ਾਸਨ ਦਾ ਕੀ ਕਹਿਣਾ ਸੀ ਜਦ ਕਹਿੰਦੇ ਆਪ ਵੀ ਭਾਲੋ ਜਾਂ ਕੀ ਕਰ ਰਹੇ? ਹਾਂ, ਥਾਣੇ ਗਏ ਸੀ, ਮਲੋਟ ਥਾਣੇ ਗਏ ਸੀ, ਇਹ ਕਹਿੰਦੇ ਵੀ ਤੁਸੀਂ ਗਿੱਦੜਵੇ ਥਾਣੇ ਜਾਓ। ਥਾਣੇ ਉੱਥੇ ਗਏ, ਉਹ ਉੱਥੇ ਅਸੀਂ ਰਿਪੋਰਟ ਲਿਖਾਈ। ਕੱਲ੍ਹ ਸਾਨੂੰ ਸਵੇਰੇ ਫੋਨ ਆਇਆ ਵੀ ਜੇ ਤੁਹਾਨੂੰ ਕੀ ਕਹਿੰਦੇ ਆ ਗੋਤਾਖੋਰ ਚਾਹੀਦੇ ਆ ਤਾਂ ਫਿਰ ਅਸੀਂ ਮੰਗਾ ਦੇਣੇ ਜਲੰਧਰੋਂ, ਉਹਦਾ ਖਰਚਾ ਤੁਹਾਨੂੰ ਪਊਗਾ। ਫਿਰ ਅਸੀਂ ਆ ਕੇ ਜੇ ਖਰਚਾ ਦੇਣਾ ਤਾਂ ਅਸੀਂ ਆਪ ਹੀ ਦੇਖ ਲੈਂਦੇ, ਭਾਲ ਲੈਂਦੇ ਹਾਂ। ਕਿੰਨੇ ਬੇਟੇ ਤੁਹਾਡੇ? ਕਿੰਨੇ ਜੀ? ਦੋ ਬੇਟੇ ਆ, ਦੋ ਬੇਟੀਆਂ ਸੀ। ਇੱਕ ਬੇਟੀ ਪਹਿਲਾਂ ਕਰੋਨਾ 'ਚ ਗੁਜ਼ਰ ਗਈ ਸੀ, ਇੱਕ ਬੇਟਾ ਜਿਹੜਾ ਕੱਲ ਜਿਹੜਾ ਕੰਮ ਪਲੱਸ ਟੂ 'ਚ ਪੜ੍ਹਦਾ ਸੀ, ਕੰਮ ਨਹੀਂ ਕਰਦਾ ਸੀ। ਮੇਰਾ ਮਾਮਾ ਜੀ ਲੱਗਦੇ ਜੀ, ਇਹਨਾਂ ਦਾ ਬੇਟਾ ਜੀ ਸੂਰਜਗਿਰੀ ਜੀ, ਇਹ ਮੂਰਤੀ ਵਿਸਰਜਨ ਕਰਨ ਗਏ ਸੀਗੇ ਨਹਿਰਾਂ 'ਚ ਜੀ, ਉੱਥੇ ਨਾ ਮੁੰਡੇ ਨਾ ਨਾ ਛਾਲ ਮਾਰੀ ਉੱਥੇ ਜੀ, ਅਜੇ ਭਾਲ ਨਹੀਂ ਆਇਆ, ਪਤਾ ਨਹੀਂ ਕਿੱਥੇ ਆਈ ਹੈ। ਪ੍ਰਸ਼ਾਸਨ ਕੋਲ ਗਏ, ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਪ੍ਰਸ਼ਾਸਨ ਨੂੰ ਮੰਗ ਕਰਦੇ ਜੀ, ਸਾਨੂੰ ਉੱਥੋਂ ਗੋਤਾਖੋਰ ਦਾ ਬੰਦੋਬਸਤ ਕਰਾ ਦੇਣ, ਸਾਨੂੰ ਉੱਥੇ ਭਾਲ ਕਰਾ ਦੇਣ ਮੁੰਡੇ ਦੀ, ਹੋਰ ਤਾਂ ਕੁਛ ਨਹੀਂ ਸੀ ਭਾਲ ਦੀ।